ਕਿੰਨੇ ਕਮਾ ਲੈਂਦੇ ਹੋ? $6 ਮੰਥਲੀ ਪਲੱਸ ਕਮਿਸ਼ਨ। ਮੈਂ $8 ਤੋਂ $10,000 ਮਹੀਨੇ ਦਾ ਕਮਾ ਲੈਂਦਾ। ਕਿਹੜੇ ਸਕਿੱਲਸ ਕੰਮ ਆਉਂਦੇ ਆ? ਬੇਸਿਕ ਕਮਿਊਨੀਕੇਸ਼ਨ ਸਕਿੱਲਸ ਹੋਣੀਆਂ ਚਾਹੀਦੀਆਂ, ਐਕਸਲ ਸ਼ੀਟ ਬਣਾਉਣੀ ਆਉਣੀ ਚਾਹੀਦੀ ਆ, ਤੇ ਟਾਈਮ ਮੈਨੇਜਮੈਂਟ ਜਿਹੜੀ ਕਿ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਮੇਰੇ ਕੰਮ 'ਚ ਸੇਲਸ ਹੋਣੀ ਚਾਹੀਦੀ ਹੈ, ਨੈਗੋਸ਼ੀਏਸ਼ਨ ਹੋਣੀ ਚਾਹੀਦੀ ਆ, ਇੱਕ ਕੈਰੀਅਰ ਲਿਸਟ ਕਿੱਦਾਂ ਬਣਾਉਣੀ ਆ ਉਹ ਵੀ ਹੋਣਾ ਚਾਹੀਦਾ। ਅੱਗੇ ਗਰੋਥ ਕਿੱਦਾਂ ਦੇਖਦੇ ਹੋ? ਜੇ ਮੈਂ ਕੰਪਨੀ ਲਈ ਬਹੁਤ ਹੀ ਵਧੀਆ ਕੰਮ ਕਰਾਂ ਤਾਂ ਸਾਲ ਦੇ ਵਿੱਚ ਮੈਨੂੰ ਇੱਕ ਪ੍ਰਮੋਸ਼ਨ ਮਿਲ ਸਕਦੀ ਆ। ਮੈਂ ਕਿੰਨਾ ਕਮਾਉਣਾ ਹੈ ਉਹ ਮੇਰੇ ਤੇ ਆ, ਮੈਂ ਕਿੰਨੀ ਸਟ੍ਰੈਸ ਲੈਣਾ ਚਾਹੁੰਦਾ। ਬਾਕੀ ਤੁਸੀਂ ਕੀ ਪ੍ਰੈਫਰ ਕਰੋਗੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ।